मैं रिसर्च स्कॉलर हाँ जी पंजाबी यूनिवर्सिटी पटियाला तो मेरा कबीलाई कल्चर से कम है उन्होंने असिमिलेशन से कम कर रहा मैं भी वो अपने पंजाब दे विच पंजाब दे सभ्याचार दे विच कबीले किवें असिमिलेट हो रहे हैं उन्होंने कम है। तो ये कम करन दा कारण बनिया मान लो लॉकडाउन जिहड़ा प्रोपर भारत सरकार ने लॉकडाउन लाया सारे देश दे विच कोविड के नियमों की पालना करनी है हर एक नागरिक ने उहदे कारण मके मैं UGC नैट क्वालीफाई हाँ कॉलेज ज्वाइन करना सी मैंने 18 दे विच मेरा नैट क्वालीफाई हो गया सीगा। तो जदों मान लो मैं कॉलेज दे विच ज्वाइन करना सी मार्च या अप्रैल दे विच उस तो बाद लॉकडाउन लग गया प्रोपर तो कॉलेज वगैरह सारिया विद्यक संस्थावां बंद सी समेत यूनिवर्सिटी के। तो फिर घर मजबूरी वश नहीं रह सकते सी रोटी खाने वास्ते सानू कुछ तो करना ही पेगा ना उसलिए मैनू ये राह चंगा लग्या कि नाले लोगों की सेव है तो नाले थोनों ये प्रॉफिट होंगे थोड़ा तो घर का गुजारा चल सकता। पर मैनू इतने जो मैंने देखे मान लो जो रेहड़ी फड़ी वाले ने जो छोटे दुकानदार ने फ्रूट वाले ने सब्जी वाले ने उन्हां दियां बहुत सारिया मुश्किल ने। मेरे को थोड़ी जमीन है 4-5 किले जमीन है तो चलो मैनू ये नहीं भी मैं शाम को घर आटा लेके जाना है या खंड लेके जानी है वो चलो फादर साहब है अपने चला रहे हैं। पर मैं लगता भी जे काश कि मेरे को मेरे परिवार का गुजारा इस दुकान के सिरते या मेरी रेहड़ी के सिरते मैं परिवार चलाना हों इस लॉकडाउन के समय बहुत ज़्यादा मुश्किल है नहीं चला सकते लोग मगे रेहड़ियाँ वाले ने गे दुकानदार ने छोटे दुकानदार ने दुकाना बंद ने जा हुण दे समय दे विच आप देख सकते तो मान लो जो लॉकडाउन लग्या सी उदों दी गल है हुण दी स्थिति की है मान लो 2 बजे तक टाइमिंग है 6 बजे तक टाइमिंग है है ना रेहड़ियाँ वाले कहीं पुलिस वाला कुछ उसका चक के ले जाता है कुछ कदम कुछ मगे तमाम खबर असी देख देंगे जिहड़ियां साडे समाज दे विच चलदे ने रेहड़ी वाले नाल धक्का हुंदा है जां दुकानदारां नाल धक्का हुंदा है उन्हां दे जबरी चलान कट्टे जांदे ने चलान किन्ना भी मान लो 2000 रुपया चलान तुहाडे मान लो गाहकां दी गिनती 4 ने 5 ने अंदर है ना कस्टमर ने तां 2000 दा चलान मां क्योंकि इहनूं पे किहने पे करना है दुकानदार ने पे करना मां कि इन्नी तां मान लो उहनूं कमाई हुंदी नहीं मान लो 2000 रुपया इक दुकानदार इक दिन दे विच वटदा होवे मां कि उहदी कमाई हुंदी होवे ठीक है सेल उहदी हो सकदी है कमाई नहीं होगी तो भी फिर उन्होंने 2000 भरना पे मतलब सदमे जी चलिया जाता बंदा ना भी वह 2000 किन्ने दिनों के कमाऊगा मतलब प्रॉफिट होगा उन्होंने 2000 का यह चीज़ा ने। तो मैंने लगे भी चलो कुछ ना करो वेले बैठने वालों भी आप कम कर सकते इतने नेड़े स्टेडियम है अपने है ना वो करके फ्रूट का जूस का कम किया मैं ये लोड़ चों पैदा होंगे ने जी मान लो असी दोस्त मित्र सी सारे असी मैं कि सोचा भी काउंटर बनाइए जिम्मे दुकाना तो होंगे ने जूस वाली फ्रूट वाली है ना जो दुकाना काउंटर ने काउंटर बनाए असी काउंटर दोस्तों पूछे एक तो मैं कि दोस्त कह रहा मैं कि मिस्त्री पेशे संबंधित सगा कारपेंटर दोस्त वो कहते भी मैं अपनी लेबर नहीं लूँगा पर थोड़ा जो मटीरियल का खर्चा वो 17-18 हज़ार रुपया लगेगा काउंटर जो तुम बनवाना है बोर्ड का। तो चिंता का विषय लॉकडाउन चल रहा है पैसे है नहीं इस तरह है ना घरों भी नहीं मंग सकते तो सोर्स है नहीं उस तरह मेरे को मतलब कि स्टडी टाइम के इनकम का कोई सोर्स नहीं सी। फिर घर काम धंधा करते हुए मैं देखा मैं कि ये असी एक मझ बनी हुई सी एक गऊ बनी हुई सी तो दो बस अचनचेती मेरे ध्यान दे भी यार यदा काउंटर बन सकता मतलब कि ये उत्ते शीशा ला लेंगे असी जां पत्थर रख लाँगे तो यदा असी उपरला गल ढांचे का ये रख लिया कटवा के मतलब जो ये सानू लोड़ होगी असं चक सकते हैं नाल दी नाल बेशक हुण ले जा सकते हैं तो जोड़ सकते हैं। बस मतलब कि मेन समस्या सी पैसे की पैसा साढ़े को नहीं सी साढ़े को फ्री पिया सीगा तो दोस्त नू ला के नाल मतलब कि पेंट करवाता तो यही पेंटिंग वो दोस्त ने की जिन्हें ये पेंट किया है। हाँ बुक्स मेरा एक तो स्टडी आपकी चल रही हैगी रिसर्च कर रहा है मैं तो दूजा कारण यह मेरा भी लोग बुक्स नाल जुड़न मान लो इतने देखते हैं भी किसी शॉप पर जाते हैं बच्चे जाते हैं या बड़े जाते हैं वो ऑर्डर दे के वो मोबाइल के रुझ जाते हैं है ना व्हाट्सएप देखते दे, कोई फेसबुक देखते दे। पर मेरा एक्सपीरियंस इतने है भी जो मैं किताबा रखी तो मोबाइल घट यूज़ करते हैं लोग वो आके किताब नहीं एक बार चकते जरूर ने चक के देखते हैं तो एक दो कस्टमर तो इस तरह के आए हैं वो मैं उन्होंने शेक देता तो किताब पढ़न लगे मतलब किताब के बिच बैठे बैठे वो घंटा घंटा डेढ़ घंटा ला गए तो मैं कह के गए भी यार मैं तो जाना भी नहीं तो मैं इतने बैठा रह जाऊँगा मतलब इंट्रस्टिंग किताबा ने जुड़ता है बंदा मतलब यह सोच लैके चलिया भी हो सकता है भी इतों किसी को चिनग फुटे किताब पढ़ दे घर बंद टाइम ना लगे 10 मिनट कोई गज़ल पढ़ सकता है बंदा कविता पढ़ सकता है बुले की किताब पई उस पढ़ सकता है भी लगे बंद की आ सू पढ़ना चाहिए कुछ ना कुछ एक लैन भी चंकी सीख गया वो तो सफल है। हाँ जी बिल्कुल जी बिल्कुल पैंदा जी कम्मां ते असर पैंदा सारे मतलब
ਖੇ ਕਹਿ ਸਕਦੇ ਹਾਂ ਕਿ ਆਪਾਂ ਮੰਨ ਲਓ ਕਿਸਾਨ ਆਪਣੀਆਂ ਮੰਗਾਂ 'ਤੇ ਜਾਇਜ਼ ਮੰਗਾਂ 'ਤੇ ਬੈਠੇ ਨੇ ਉਹ ਮੰਨ ਲਓ MSP ਦੀ ਮੰਗ ਕਰ ਰਹੇ ਨੇ ਉਹ ਕਾਲੇ ਕਾਨੂੰਨ ਵਾਪਸ ਕਰਨ ਦੀ ਮੰਗ ਕਰ ਰਹੇ ਨੇ ਪਰ ਸਰਕਾਰ ਇੱਕ ਅੜੀਅਰ ਰਵੱਈਆ ਅਪਣਾ ਰਹੀ ਹੈ ਭਾਰਤ ਸਰਕਾਰ ਸਾਡੀ ਤਾਨਾਸ਼ਾਹੀ ਰਵੱਈਆ ਅਪਣਾ ਰਹੀ ਹੈ ਉਹਦੇ ਨਾਲ ਮੰਨ ਲਓ ਆਪਾਂ ਦੇਖਦੀ ਹਾਂ ਮੈਂ ਕਿ ਪੰਜਾਬ ਦੇ ਨਾਲ ਉਹਨਾਂ ਨੇ ਬਦਲੇ ਦੀ ਭਾਵਨਾ ਦੇ ਵਿੱਚ ਵੀ ਟ੍ਰੇਨਾਂ ਬੰਦ ਕਰੋ ਪੰਜਾਬ ਦੀਆਂ ਪੰਜਾਬ ਦੇ ਵਿੱਚ ਆਹ ਕਰੋ ਪੰਜਾਬ ਦੇ ਵਿੱਚ ਕਰਫਿਊ ਲਗਾਓ ਮੈਂ ਕਿ ਪੰਜਾਬ ਸਰਕਾਰ ਨੂੰ ਤੁਸੀਂ ਨੇ ਮਜਬੂਰ ਕਰਨਾ ਹੈ ਨਾ ਵੀ ਮੰਨ ਲਓ ਕਰਫਿਊ ਲਗਾਓ ਬਈ ਮੈਂ ਕਿ ਜੇ ਰਾਜ ਚਾਹੁੰਦਾ ਵੀ ਅਸੀਂ ਨਹੀਂ ਕਰਫਿਊ ਲਗਾਉਣਾ ਤਾਂ ਮੰਨ ਲਓ ਵੀ ਭਈ ਇਹ ਕੋਵਿਡ ਦੇ ਨਿਯਮਾਂ ਦੀ ਉਲੰਘਣਾ ਹੋ ਰਹੀ ਹੈ ਮੈਂ ਕਿ ਕੀਤਾ ਜਾ ਰਿਹਾ ਜੀ ਬਿਲਕੁਲ ਜੀ ਹਾਂਜੀ ਨਹੀਂ ਮੇਰੇ ਖਿਆਲ 'ਚ ਮੈਨੂੰ ਨਹੀਂ ਲੱਗਦਾ ਜੀ ਵੀ ਜੇ ਨੌਕਰੀ ਕਿਉਂਕਿ ਜੇ ਪੰਜਾਬ ਸਰਕਾਰ ਘਰ ਨੌਕਰੀ ਦੀ ਇਕੱਲਾ ਮੈਂ ਹੀ ਨਹੀਂ ਵੀ ਮੰਨ ਲਓ ਮੈਂ ਰਿਸਰਚ ਕਰ ਰਿਹਾ ਜਾਂ ਨੈੱਟ ਕੁਆਲੀਫਾਈ ਹਾਂ ਮੇਰੇ ਵਰਗੇ ਸੈਂਕੜੇ ਨੌਜਵਾਨ ਨੇ ਸੈਂਕੜੇ ਕੁੜੀਆਂ ਨੇ ਪੀ ਟੈਟ ਕਲੀਅਰ ਨੇ ਗੇ ਕੋਈ ਟਾਇਰ ਪੈਂਚਾ ਉਹ ਆਪਣੇ ਸਾਹਮਣੇ ਦੁਕਾਨ ਹੈ ਸੈਣੀ ਹੈ ਮੁੰਡਾ ਮੈਂ ਕਿ ਟੈਟ ਕਲੀਅਰ ਉਹ ਟਾਇਰਾਂ ਦੀ ਦੁਕਾਨ ਕਰਦਾ ਬਹੁਤੀਆਂ ਕੁੜੀਆਂ ਨੇ ਜੀਰੀ ਲਾਉਂਦੀਆਂ ਨੇ ਮੁੰਡੇ ਨੇ ਝੋਨਾ ਲਾਉਂਦੇ ਨੇ ਹੈ ਨਾ ਮੈਂ ਇਹ ਕਹਿ ਸਕਦਾ ਪੜ੍ਹੇ ਲਿਖੇ ਹੈ ਨਾ ਲੋਕ ਕੰਮ ਕਰ ਰਹੇ ਨੇ ਵੈਸੇ ਪਰ ਮੈਨੂੰ ਇੱਕ ਗੱਲ ਲੱਗਦੀ ਵੀ ਕੰਮ ਕਰਨ ਦੇ ਵਿੱਚ ਸਾਨੂੰ ਸ਼ਰਮ ਵੀ ਮਹਿਸੂਸ ਨਹੀਂ ਕਰਨੀ ਚਾਹੀਦੀ ਮੈਂ ਜਿਹੜੀ ਚੀਜ਼ ਸੋਚਦਾ ਵੀ ਮੰਨ ਲਓ ਕੋਈ ਵੀ ਪੜ੍ਹਾਈ ਹੈ ਉਹ ਪੜ੍ਹਾਈ ਸਾਨੂੰ ਨੌਕਰੀ ਵਾਸਤੇ ਨਹੀਂ ਹੁੰਦੀ ਵੀ ਅਸੀਂ ਪੜ੍ਹ ਕੇ ਮੈਂ ਕਿ ਕੋਈ ਸਾਡੇ ਨਾਲ ਆਹਿਦ ਨਹੀਂ ਲੈਂਦੀ ਪੜ੍ਹਾਈ ਵੀ ਜੀ ਬਿਲਕੁਲ ਜੀ ਜੀ ਨਹੀਂ ਜੇ ਮੇਰੀ ਨਿੱਜੀ ਰਾਏ ਜੀ ਮੇਰੀ ਨਿੱਜੀ ਰਾਏ ਦੇ ਵਿੱਚ ਮੈਂ ਕਦੇ ਵੀ ਵਿਦੇਸ਼ ਜਾਣ ਨੂੰ ਪਹਿਲ ਨਹੀਂ ਦਊਂਗਾ ਮੈਂ ਕਿ ਆਪਣੇ ਦੇਸ਼ ਦੇ ਵਿੱਚ ਰਹਿ ਕੇ ਜਿੰਨਾ ਹੋ ਸਕੇ ਜਿੰਨਾ ਸਮਾਰ ਸਕੋ ਤੁਸੀਂ ਸਮਾਰੋ ਮੈਂ ਕਿ ਪਤਾ ਕੀ ਹੈ ਇੱਕ ਜੇ ਅਸੀਂ ਨੌਜਵਾਨ ਤਿਆਰ ਕਰਨਾ ਹੋਵੇ ਮੰਨ ਲਓ ਬਚਪਨ ਤੋਂ ਲੈ ਕੇ 5 ਸਾਲ ਤੋਂ ਲੈ ਕੇ 25 ਸਾਲ 20 ਸਾਲ ਤੋਂ ਬਾਅਦ ਬੰਦਾ ਫੋਰਨ ਜਾਂਦਾ ਹੈਗਾ ਉਹਦੇ 'ਤੇ ਕਿੰਨਾ ਖਰਚ ਆਉਂਦਾ ਉਹਦੀ ਪੜ੍ਹਾਈ 'ਤੇ ਉਹਦੀ ਸਿਹਤ 'ਤੇ ਮੈਂ ਕਿ ਲੱਖਾਂ ਰੁਪਈਆ ਪਹਿਲਾਂ ਘਰਦਿਆਂ ਦਾ ਉਹਨੂੰ ਬਣਾਉਣ 'ਤੇ ਲੱਗਦਾ ਅਸੀਂ ਇੱਕ ਸਸਤੀ ਲੇਬਰ ਵਿਦੇਸ਼ਾਂ ਨੂੰ ਮੁਹੱਈਆ ਕਰਵਾ ਰਹੇ ਹਾਂ ਨੌਜਵਾਨ ਤਿਆਰ ਕਰਕੇ 20 ਸਾਲਾਂ ਦਾ 25 ਸਾਲਾਂ ਦਾ ਅਸੀਂ ਉਹਨਾਂ ਨੂੰ ਦੇ ਦਿੰਦੇ ਵੀ ਆਹ ਲਓ ਜੀ ਸਸਤੀ ਲੇਬਰ ਤੁਸੀਂ ਲਓ ਅਤੇ ਇਹਨਾਂ ਤੋਂ ਕੰਮ ਲਓ ਮੈਂ ਕੀ ਦੇ ਰਹੇ ਸਾਨੂੰ ਉਹ ਪੈਸਾ ਪੈਸਾ ਸਭ ਕੁਛ ਨਹੀਂ ਹੁੰਦਾ ਮੇਰਾ ਨਾਮ ਅਮਰਜੀਤ ਹੈ ਵੀਰੇ ਵੀਰੇ ਇਹਦੀ PhD ਚੱਲ ਰਹੀ ਆ ਇਹ ਪਿੱਛੇ ਜਿਹਨੇ ਪੇਪਰ ਵੀ ਪੜ੍ਹਿਆ ਪੇਪਰ ਵਧੀਆ ਰਿਹਾ ਉਹ ਟੀਚਰ ਨੇ ਕਿਹਾ ਵੀ ਕਿਸੇ ਵਧੀਆ ਲੈਵਲ 'ਤੇ ਇਹਨੂੰ ਆਪਾਂ ਛੁਪਾ ਸਕਦੇ ਹਾਂ ਮੇਰੇ ਸਾਹਮਣੇ ਹੋਇਆ ਕਿਉਂਕਿ ਮੇਰੇ ਨਾਲ ਇਕੱਠਾ ਅਸੀਂ ਇਕੱਠੇ ਰਿਹਾ ਸ਼ੁਰੂ ਤੋਂ ਪੜ੍ਹੇ ਵੀ ਇਕੱਠੇ ਹਾਂ ਸਾਰਾ ਕੁਛ ਕੰਮ ਇਕੱਠੇ ਕਰਿਆ ਇਹ ਮੋਟਿਵ ਸੀ ਇਹਦਾ ਵੀ ਯਾਰ ਹੁਣ ਵਿਹਲੇ ਹੋ ਗਏ ਲੋਕਡਾਊਨ ਦੇ ਵਿੱਚ ਕੀ ਕਰਿਆ ਜਾਵੇ ਹੁਣ ਲੋਕਡਾਊਨ ਦੇ ਵਿੱਚ ਸਲਾਹ ਬਣਾਈ ਵੀ ਯਾਰ ਆਪਾਂ ਗਰਾਊਂਡ ਲੈ ਵੀ ਇੱਕ ਦੁਕਾਨ ਦੇਖਦੇ ਹਾਂ ਵੀ ਯਾਰ ਉੱਥੇ ਜੂਸ ਵਗੈਰਾ ਦਾ ਕੰਮ ਚੱਲ ਸਕਦਾ ਆਪਣਾ ਹੈ ਨਾ ਤਾਂ ਉਸ ਹਿਸਾਬ ਨਾਲ ਇਹਨੇ ਡਿਸਾਈਡ ਕੀਤਾ ਤਾਂ ਇੱਥੇ ਕਰਤਾ ਤਾਂ ਫਿਰ ਜਦੋਂ ਇੱਕੋ ਲਖਤ ਫੈਸਲਾ ਤਾਂ ਲੈ ਲਿਆ ਫੈਸਲੇ ਵਾਸਤੇ ਸਾਡੇ ਕੋਲ ਮਨੀ ਨਹੀਂ ਸੀ ਤਾਂ ਉਹਦੇ ਲਈ ਅਸੀਂ ਜਿਹੜਾ ਕੁਛ ਸੋਰਸ ਸਾਡੇ ਕੋਲ ਇਕੱਠੇ ਸੀ ਪੈਸੇ ਜਾਂ ਕੁਛ ਹੋਰ ਸੀ ਚੀਜ਼ਾਂ ਤਾਂ ਅਸੀਂ ਉਹ ਰਲ ਮਿਲ ਕੇ ਇਕੱਠੇ ਕਰਕੇ ਕਰ ਲਿਆ ਜਿੰਨਾ ਕੁ ਹੋਇਆ ਅਤੇ ਕੁਛ ਕੁ ਯਾਰਾਂ ਦੋਸਤਾਂ ਨਾਲ ਸਹਿਯੋਗ ਵਧੀਆ ਯਾਰਾਂ ਦੋਸਤਾਂ ਨੇ ਦਿੱਤਾ ਉਹਨਾਂ ਨੇ ਸਾਰਿਆਂ ਨਾਲ ਇਕੱਠਾ ਕਰਕੇ ਅਸੀਂ ਇਹ ਚੀਜ਼ ਕੀਤੀ ਹੈ ਵੀ ਮੇਰਾ ਨਾਮ ਜੀ ਅਵਤਾਰ ਸਿੰਘ ਤਾਰੀ ਘਨੌਰ ਵੀ ਕਹਿੰਦੇ ਆ ਮੈਨੂੰ ਇਹ ਦੇਖੋ ਜੀ ਇੱਕ ਤਾਂ ਬੈਸ PhD ਕਰਦਾ ਜਿਹੜਾ ਸਾਡਾ ਦੋਸਤ ਹੈ ਯੂਨੀਵਰਸਿਟੀ ਅਤੇ ਗੱਲ ਇਹ ਹੋਈ ਵੀ ਹੈ ਨਾ ਹੁਣ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਵੇਂ ਜਿਹੜੀ ਬੇਰੁਜ਼ਗਾਰੀ ਆ ਵੱਧ ਰਹੀ ਹੈ ਦਿਨੋਂ ਦਿਨ ਜਿਹੜੇ ਪੜ੍ਹੇ ਲਿਖੇ ਵੀ ਨੇ ਉਹਨਾਂ ਨੂੰ ਵੀ ਕੋਈ ਨਾ ਤਾਂ ਕੋਈ ਜੋਬ ਦਾ ਸਾਧਨ ਹੋ ਰਿਹਾ ਨਾ ਕਿਧਰੇ ਨਾ ਹੀ ਸਰਕਾਰ ਉਹਨਾਂ ਦਾ ਕੋਈ ਹੈਲਪ ਕਰ ਰਹੀ ਉਹਨਾਂ ਦੀ ਸੁਣ ਰਹੀ ਆ ਫਿਰ ਅਸੀਂ ਬੈਠੇ ਸੀਗੇ 2-3 ਦੋਸਤ ਅਮਰੀ ਹੋ ਗਿਆ ਇਹ ਮੁੰਡਾ ਹੋ ਗਿਆ ਚੇਤਨ ਅਤੇ ਮੈਂ ਬੈਠੇ ਸੀ ਅਸੀਂ ਇਹਨਾਂ ਪਲਾਨਿੰਗ ਕੀਤੀ ਫਿਰ ਵੀ ਯਾਰ ਆਪਣਾ ਹੀ ਕੰਮ ਸਟਾਰਟ ਕੀਤਾ ਜਾਵੇ ਕੋਈ ਨਾ ਕੋਈ ਫਿਰ ਜਦੋਂ ਦੇਖਿਆ ਵੀ ਜਦੋਂ ਆਪਣਾ ਕੰਮ ਸਟਾਰਟ ਕਰ ਲੈਂਦੇ ਜੂਸ ਵਾਲਾ ਸਾਨੂੰ ਅਸੀਂ ਆਉਂਦੇ ਹੀ ਸੀਗਾ ਵੈਸੇ ਚੇਤਨ ਕਹਿੰਦਾ ਵੀ ਆਪਾਂ ਜੂਸ ਵਗੈਰਾ ਆਪਾਂ ਸੇਕ ਵਗੈਰਾ ਬਣਾਇਆ ਕਰਾਂਗੇ ਅਤੇ ਉਸ ਤੋਂ ਬਾਅਦ ਅਸੀਂ ਫਿਰ ਇਹ ਦੁਕਾਨ ਵਗੈਰਾ ਪਤਾ ਕੀਤੀ ਅਤੇ ਫਿਰ ਅਸੀਂ ਜੋ ਕੁਛ ਕਰ ਸਕਦੇ ਸੀ ਆਪਣੇ ਵੱਲੋਂ ਹੈ ਨਾ ਉਹ ਕੀਤਾ ਵੀ ਬਾਹਰੋਂ ਅਸੀਂ ਜ਼ਿਆਦਾ ਇਨਵੈਸਟਮੈਂਟ ਨਹੀਂ ਲਈ ਨਾ ਕੋਈ ਪੈਸਾ ਜ਼ਿਆਦਾ ਅਸੀਂ ਖਰਚ ਸਕਦੇ ਸੀਗੇ ਕਿਉਂਕਿ ਜੇ ਪੈਸਾ ਹੁੰਦਾ ਫਿਰ ਤਾਂ ਕੋਈ ਵੱਡਾ ਹੀ ਲੱਗ ਸਕਦਾ ਸੀ ਕੁਛ ਵੀ ਹੈ ਨਾ ਅਤੇ ਪੈਸਾ ਨਾ ਹੋਣ ਦੇ ਬਾਵਜੂਦ ਅਸੀਂ ਸੋਚਿਆ ਵੀ ਜਿਹੜੀ ਉਹ ਚੀਜ਼ਾਂ ਵਰਤੀਆਂ ਜਾਣ ਜਿਹੜੀਆਂ ਸਾਡੇ ਕੋਲ ਪਹਿਲਾਂ ਹੀ ਉਪਲਬਧ ਹੈਗੀਆਂ ਨੇ ਅਤੇ ਉਹਦੇ ਨਾਲ ਫਿਰ ਅਸੀਂ ਕੀ ਕੀਤਾ ਜਿਵੇਂ ਇਹਨਾਂ ਘਰ ਪਿਆ ਸੀਗਾ ਹੜ੍ਹ ਪਿਆ ਸੀਗਾ ਉਹਦਾ ਅਸੀਂ ਕਾਊਂਟਰ ਬਣਾਇਆ ਉੱਪਰ ਇੱਕ ਸ਼ੀਸ਼ਾ ਲਾਇਆ ਅਤੇ ਉਹਨੂੰ ਕਲਰ ਕਰ ਦਿੱਤਾ ਉਹ ਇਸ ਕਰਕੇ ਵੀ ਮਤਲਬ ਇੱਕ ਤਾਂ ਵੈਸੇ ਹੁਣ ਸੰਘਰਸ਼ ਜਿਹੜਾ ਕਿਸਾਨੀ ਸੰਘਰਸ਼ ਚੱਲ ਰਿਹਾ ਹੈਗਾ ਠੀਕ ਆ ਕਿਸਾਨਾਂ ਦੇ ਉੱਤੇ ਜੋ ਸਰਕਾਰ ਦੇ ਜਿਹੜੇ ਜ਼ੁਲਮ ਨੇ ਉਹ ਵੱਧ ਰਹੇ ਨੇ ਦਿਨੋਂ ਦਿਨ ਅਤੇ ਸਾਡੇ ਜਿਹੜੇ ਕਿਸਾਨ ਵੀਰ ਨੇ ਉਹ ਵੀ ਦਿੱਲੀ ਬੈਠੇ ਨੇ ਸਾਰੇ ਧਰਨੇ ਲਾ ਕੇ ਹੈ ਨਾ
ਅਤੇ ਅਸੀਂ ਸੋਚਿਆ ਵੀ ਯਾਰ ਅਤੇ ਇਹਦਾ ਨਾਮ ਵੀ ਰੱਖਿਆ ਸੀ ਫਾਰਮਰ ਜੂਸ ਪੁਆਇੰਟ, ਵੀ ਕਿਸਾਨਾਂ ਦੇ ਨਾਲ ਸੰਬੰਧਿਤ ਚੀਜ਼ਾਂ ਰੱਖੀਆਂ ਹਨ ਤਾਂ ਕਿ ਲੋਕ ਆਉਣਗੇ, ਠੀਕ ਆ, ਅਤੇ ਉਹਨਾਂ ਥੋੜ੍ਹਾ ਦੇਖ ਕੇ ਉਹਨਾਂ ਨੂੰ ਉਹਨਾਂ ਦਾ ਵੀ ਮਨ ਐਵੇਂ ਲੱਗੇ ਵੀ ਯਾਰ ਜਿਹੜੇ ਕਿਸਾਨ ਨੇ ਉਹ ਕਿੰਨੀ ਜ਼ਿਆਦਾ ਮਿਹਨਤ ਕਰਦੇ ਆ ਅਤੇ ਮਤਲਬ ਅੰਨ ਉਗਾਉਣ ਵਾਸਤੇ ਜਿਹੜਾ ਸਾਨੂੰ ਹੈ ਨਾ ਅਸੀਂ ਮਿਲਦਾ ਹੈਗਾ ਆਟੋ, ਅਤੇ ਉਹਦੇ ਨਾਲ ਰਿਲੇਟਡ ਅਸੀਂ ਚੀਜ਼ਾਂ ਰੱਖੀਆਂ ਇੱਥੇ, ਜਿਵੇਂ ਜੋ ਵੀ ਹੈਗਾ ਸੀਗਾ, ਜਿਵੇਂ ਟਰੈਕਟਰ ਬਣਾਇਆ ਪਿੱਛੇ ਅਸੀਂ, ਬਾਕੀ ਹਲ ਦਾ ਕਾਊਂਟਰ ਬਣਾਤਾ, ਢੋਲ ਸੀ ਜਿਹੜੇ ਉਹਨਾਂ ਦੇ ਤੇਲ ਵਾਲੇ ਉਹਨਾਂ ਨੂੰ ਅਸੀਂ ਟੇਬਲ ਬਣਾਇਆ, ਅਤੇ ਫਿਰ ਆਹ ਪੇਂਟਿੰਗਾਂ ਕੀਤੀਆਂ ਜਿਹੜੀਆਂ ਮੈਂ ਬਣਾਈ, ਮੈਂ ਕਿਉਂਕਿ ਸ਼ੌਂਕ ਹੈਗਾ ਮੈਨੂੰ, ਮੈਂ ਫਰੀ ਟਾਈਮ ਪੇਂਟਿੰਗ ਵਗੈਰਾ ਕਰਦਾ ਰਹਿਣਾ, ਅਤੇ ਫਿਰ ਇਹਨੂੰ ਪੇਂਟਿੰਗ ਨਾਲ ਸਾਰੀਆਂ ਪੇਂਟਿੰਗਾਂ ਕੀਤੀਆਂ, ਸਜਾਇਆ, ਅਤੇ ਉਸ ਤੋਂ ਬਾਅਦ ਅਸੀਂ ਫਿਰ ਸਾਰਾ ਜਿਹੜਾ ਵੈਸੇ ਬਾਹਰੋਂ ਸਮਾਨ ਲਿਆਉਣਾ ਸੀ ਉਹ ਲਿਆ ਕੇ ਫਿਰ ਅਸੀਂ ਸਟਾਰਟ ਕਰ ਲਏ, ਅਤੇ ਉਸ ਫਿਰ ਅਸੀਂ ਮਤਲਬ ਮਤਲਬ ਕਿਤਾਬਾਂ ਨਾਲ ਵੀ ਲੋਕਾਂ ਦਾ ਸ਼ੌਂਕ ਵਧੇ, ਉਹਨਾਂ ਨੂੰ ਪੜ੍ਹਨ ਦਾ, ਉਹਨਾਂ ਨੂੰ ਉਹਨਾਂ ਦੀ ਹੋਬੀ ਬਣੇ ਜਾਂ ਉਹਨਾਂ ਦੀ ਆਦਤ ਬਣੇ, ਉਹਦੇ ਨਾਲ ਰਿਲੇਟਡ ਅਸੀਂ ਫਿਰ ਕਿਤਾਬਾਂ ਰੱਖੀਆਂ ਅਸੀਂ ਇੱਥੇ, ਠੀਕ ਹੈ, ਜਿਵੇਂ ਹੁਣ ਸਾਡੇ ਜਿਹੜੇ ਵੀ ਟੇਬਲ ਪਏ ਨੇ ਉਹਨਾਂ ਉੱਤੇ ਸਾਰਿਆਂ ਉੱਤੇ ਕਿਤਾਬਾਂ ਰੱਖੀਆਂ ਜਾਂਦੀਆਂ ਨੇ, ਜਦੋਂ ਵੀ ਕੋਈ ਬੰਦਾ ਇੱਥੇ ਆ ਕੇ ਜੂਸ ਪੀਂਦਾ ਗਾ ਜਾਂ ਸ਼ੇਕ ਪੀਂਦਾ, ਉਹ ਫਰੀ ਟਾਈਮ ਬੈਠ ਕੇ ਪੜ੍ਹ ਵੀ ਲੈਂਦਾ, ਜਦੋਂ ਤੱਕ ਤਿਆਰ ਹੁੰਦਾ ਮੰਨ ਲਓ ਹੈ ਨਾ, ਸ਼ੇਕ ਤਿਆਰ ਕਰ ਰਿਹਾ ਬਾਈ, ਉਦੋਂ ਤੱਕ ਉਹ ਕੁਛ ਨਾ ਕੁਛ ਬੰਦਾ ਖੋਲ੍ਹ ਕੇ ਦੇਖਦਾ ਹੀ ਆ। ਹਾਂਜੀ, ਦੇਖੋ ਜੀ, ਇਹ ਤਾਂ ਬਿਲਕੁਲ ਮਤਲਬ ਸਰਕਾਰ ਨਾ ਇਹ ਮਤਲਬ ਜੋਬ ਤਾਂ ਹੋ ਹੀ ਨਹੀਂ ਰਹੀ ਘਰ ਘਰ ਉਹਨਾਂ ਦੇ ਕਹਿਣ ਦੇ, ਇਹ ਜਿਵੇਂ ਆਪਾਂ ਕਹਿੰਦੇ ਹਾਂ ਵੀ ਵੋਟਾਂ ਆਉਂਦੀਆਂ ਨੇ ਜਦੋਂ, ਉਦੋਂ ਤਾਂ ਬਹੁਤ ਕੁਛ ਝੂਠ ਬੋਲਦੇ ਅਸੀਂ, ਐਂ ਕਰਦਾਂਗੇ ਵਾਹ ਕਰਦਾਂਗੇ ਨਾ, ਉਹ ਮਿਲਦਾ ਮੁਲਦਾ ਕੁਛ ਨਹੀਂ ਕਿਸੇ ਨੂੰ, ਨਾ ਹੀ ਘਰ ਘਰ ਜੋਬ ਮਿਲੀ ਹੈ। ਈਵਨ ਕਿ ਇਹਨਾਂ ਨੇ, ਮੈਂ ਕੱਲ੍ਹ ਹੀ ਇੱਕ ਨਿਊਜ਼ ਦੇਖੀ, ਇਹਨਾਂ ਨੇ ਆਪਦੇ ਹੀ ਬੱਚਿਆਂ ਨੂੰ ਜੋਬ ਦੇ ਦਿੱਤੀ ਹੈ ਨਾ, ਅਤੇ ਮਤਲਬ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ। ਈਵਨ ਕਿ ਮੈਂ ਐੱਮ ਏ ਕੀਤੀ ਹੈ ਮਿਊਜ਼ਿਕ ਦੀ ਯੂਨੀਵਰਸਿਟੀ, ਅਤੇ ਸਾਰੇ ਪੜ੍ਹੇ ਲਿਖੇ ਨੇ, ਸਾਰੇ ਮੁੰਡਿਆਂ ਨੇ ਐੱਮ ਏ ਕੀਤੀ ਕਿਸੇ ਨੇ, ਮੈਂ ਖੁਦ ਇਹ ਕੰਮ ਦੇ ਨਾਲ ਹੈਲਪ ਕਰਦਾ ਇਹਦੀ ਮੁੰਡੇ ਦੀ ਆ ਕੇ, ਅਤੇ ਮੈਂ ਖੁਦ ਵੀ ਸੋਚ ਰਿਹਾ ਵੀ ਕੁਛ ਆਪਣਾ ਕੰਮ ਸਟਾਰਟ ਕੀਤਾ ਜਾਵੇ ਹੈ ਨਾ, ਅਤੇ ਵੈਸੇ ਮੈਂ ਨਾਲ ਨਾਲ ਥੀਏਟਰ ਵੀ ਕਰਦਾ, ਐਕਟਿੰਗ ਕਰਦਾ, ਫਿਲਮਾਂ ਆ ਰਹੀਆਂ ਨੇ ਮੇਰੀਆਂ, ਦੋ ਤਿੰਨ ਵੈੱਬ ਸੀਰੀਜ਼ ਆ ਰਹੀਆਂ ਨੇ, ਅਤੇ ਪਰ ਜਦੋਂ ਸ਼ੂਟਿੰਗ 'ਤੇ ਹੁੰਦਾ ਉਦੋਂ ਤਾਂ ਪੈਸੇ ਆ ਜਾਂਦੇ ਆ ਕਿਤੋਂ, ਪਰ ਜਦੋਂ ਫ੍ਰੀ ਹੁੰਦਾ ਉਦੋਂ ਕੋਈ ਸਾਧਨ ਨਹੀਂ ਹੁੰਦਾ ਨਾ, ਇਸ ਕਰਕੇ ਕਿਉਂਕਿ ਨਾ ਹੀ ਕੋਈ ਜੋਬ ਆ, ਅਤੇ ਮੈਂ ਖੁਦ ਸੋਚ ਰਿਹਾ ਵੀ ਆਪਣਾ ਕੁਛ ਪਰਸਨਲ ਕੰਮ ਕੀਤਾ ਜਾਵੇ ਜਿਹਦੇ ਵਿੱਚੋਂ ਥੋੜ੍ਹਾ ਮੋਟਾ ਆਪਣਾ ਆਪਦੀ ਡੇਲੀ ਬੇਸ ਇਨਕਮ ਚੱਲਦੀ ਰਹੇ ਜਾਂ ਆਪਣਾ ਖਰਚਾ ਚੱਲਦਾ। ਮੇਰਾ ਨਾਮ ਮਨਜੀਤ ਸਿੰਘ ਆ ਜੀ। ਇਹ ਜੀ ਸਭ ਤੋਂ ਅਲੱਗ ਹੈ ਪੂਰੇ ਸ਼ਹਿਰ 'ਚ ਜਾਂ ਕਿਤੇ ਵੀ ਤੁਸੀਂ ਦੇਖੋਗੇ। ਜਦੋਂ ਮੈਂ ਇੱਥੇ ਆਇਆ, ਐਂਟਰ ਕੀਤਾ, ਐਂਟਰ ਤੋਂ ਬਾਅਦ ਮੈਂ ਦੇਖਿਆ ਵੀ ਟੇਬਲ ਵੀ ਅਲੱਗ ਤਰ੍ਹਾਂ ਦੇ ਨੇ, ਅਤੇ ਟੇਬਲ ਉੱਤੇ ਬੁਕਸਾਂ ਨੇ, ਨਹੀਂ ਹੋਰ ਤਾਂ ਦੱਸਦੇ ਜਾਂ ਕਿਤੇ ਹੋਰ ਦੁਕਾਨਾਂ 'ਤੇ ਕੁਛ ਹੋਰ ਸਮਾਨ ਹੁੰਦਾ, ਪਰ ਇੱਥੇ ਬੁਕਸ ਦੇਖਣ ਤੋਂ ਪਤਾ ਲੱਗਿਆ। ਪੁੱਛਿਆ ਫਿਰ ਅਚਨਚੇਤ, ਕਹਿੰਦਾ ਵੀ ਵੀਰ ਸਰਚ ਦੀ ਜੋ ਹੈ ਪੜ੍ਹਾਈ ਕਰ ਰਿਹਾ, ਡਾਕਟਰੀ ਪੀ ਐੱਚ ਡੀ ਜਿਹਨੂੰ ਕਹਿ ਦਿੰਦੇ ਹਾਂ, ਉਹ ਸਟੱਡੀ ਕਰ ਰਿਹਾ। ਅਤੇ ਇਸ ਤੋਂ ਬਾਅਦ ਫਿਰ ਇਹਦੇ ਨਾਲ ਵਾਰਤਾਲਾਪ ਹੁੰਦੇ ਹੁੰਦੇ ਇਹਦੇ ਨਾਲ ਇਸ ਤਰ੍ਹਾਂ ਨੇੜਤਾ ਵੱਧ ਗਈ ਵੀ ਹੁਣ ਜਦੋਂ ਆਉਂਦੇ ਹਾਂ ਤਾਂ ਜੂਸ ਵਗੈਰਾ ਪੀ ਜਾਂਦੇ ਹਾਂ। ਇੱਕ ਪਾਸੇ ਤਾਂ ਦੇਖੋ ਇਹ ਨੌਜਵਾਨ ਆਪਣਾ ਰੁਜ਼ਗਾਰ ਕਰ ਰਹੇ ਨੇ, ਦੂਜੇ ਪਾਸੇ ਸਰਕਾਰ ਕੀ ਕਰ ਰਹੀ ਹੈ, ਵਧਾਇਕਾਂ ਦੇ ਮੁੰਡਿਆਂ ਨੂੰ ਹੀ ਨੌਕਰੀ ਦੀ ਜਾਂਦੀ ਹੈ, ਫਿਰ ਨੌ ਪਾਉਂਦੀ ਆ ਘਰ ਘਰ ਨੌਕਰੀ। ਘਰ ਘਰ ਨੌਕਰੀ ਦਾ ਮਤਲਬ ਇਹ ਥੋੜ੍ਹਾ ਮਤਲਬ ਵੀ ਆਪਣੇ ਘਰਾਂ 'ਚ ਹੀ ਨੌਕਰੀ ਦੇਣੀ ਹੈ। ਇਹ ਜਿਹੜੇ ਨੌਜਵਾਨ ਪੜ੍ਹੇ ਲਿਖੇ ਫਿਰਦੇ ਨੇ ਉਹਨਾਂ ਬਾਰੇ ਕਿਸੇ ਵੀ ਸਰਕਾਰ ਨੇ ਕੋਈ ਸਾਰ ਨਹੀਂ ਲਿੱਤੀ। ਅੱਜ ਵੀ ਤੁਸੀਂ ਦੇਖੋ ਪਟਿਆਲੇ ਦੇ ਵਿੱਚ ਬੇਰੁਜ਼ਗਾਰ ਲੋਕ ਡਾਂਗਾ ਖਾਂਦੇ ਨੇ, ਇਹਨਾਂ ਲੀਡਰਾਂ ਨੂੰ ਕੋਈ ਸਾਰ ਨਹੀਂ। ਇਹ ਹੁਣ ਵੋਟਾਂ ਟਾਈਮ ਆਉਣਗੇ, ਲੋਕਾਂ ਨੂੰ ਬੇਨਤੀ ਹੈ ਵੀ ਧਿਆਨ ਨਾਲ ਇਹਨਾਂ ਨੂੰ ਇਸ ਵਾਰੀ ਵੋਟਾਂ ਪਾਇਓ ਅਤੇ ਸਰਕਾਰ ਚੰਗੀ ਬਣਾਇਓ। ਇਹ ਦੇਖੋ ਜੀ ਹੁਣ ਹੱਲ ਹੀ ਕੋਈ ਨਹੀਂ, ਜਾਂ ਤਾਂ ਸਾਡੀ ਨੌਜਵਾਨੀ ਬਾਹਰ ਨੂੰ ਜਾ ਰਹੀ ਹੈ, ਜਾਂ ਫਿਰ ਪੜ੍ਹ ਲਿਖ ਕੇ ਕੋਈ ਆਪਣਾ ਰੁਜ਼ਗਾਰ ਤੋਰ ਰਹੀ ਹੈ, ਤਾਂ ਕਿਉਂਕਿ ਸਰਕਾਰਾਂ ਤੋਂ ਕੋਈ ਆਸ ਨਹੀਂ। ਸਰਕਾਰਾਂ ਨੇ ਤਾਂ ਸਾਰੇ ਪਾਸੇ ਹੀਲੇ ਵਿਛੀਲੇ ਸੜਤੇ। ਤੁਸੀਂ ਕਿਤੇ ਵੀ ਦੇਖ ਲਓ, ਐਜੂਕੇਸ਼ਨ ਦਾ ਬੁਰਾ ਹਾਲ ਆ, ਹੋਸਪਿਟਲਾਂ ਦਾ ਬੁਰਾ ਹਾਲ ਆ। ਇਸ ਕਰਕੇ ਨੌਜਵਾਨਾਂ ਨੂੰ ਚਾਹੀਦਾ ਵੀ ਹੁਣ ਆਪਣੇ ਮੋਢੇ 'ਤੇ ਆਪ ਹੀ ਭਾਰ ਚੱਕਣਾ ਪਏਗਾ। ਇਹਨਾਂ ਨੂੰ ਕੋਈ ਆਸ ਨਹੀਂ ਨਾ ਵੱਲੋਂ, ਸਰਕਾਰਾਂ ਵੱਲੋਂ ਕੋਈ ਆਸ ਨਹੀਂ। ਇਹਨਾਂ ਨੂੰ ਆਪਣੇ ਧੀਆਂ ਪੁੱਤਾਂ ਤੱਕ ਹੀ ਮਤਲਬ ਹੈ, ਕਿਵੇਂ ਪੈਸਾ ਕਮਾਉਣਾ ਲੀਡਰਾਂ ਨੇ, ਅਤੇ ਇਹਨਾਂ ਨੇ ਕਿਵੇਂ ਆਪਣੇ ਧੀਆਂ ਪੁੱਤਾਂ ਨੂੰ ਨੌਕਰੀ ਦਿਵਾਉਣੀ ਹੈ।